इसमें सामान है कपड़े हमारे, चैनल पे देखना पता लग जाएगा आपको, उसमें पता लग जाएगा आपको सारा। आप कहाँ से हो? शुभ नाम आपका? ठीक है, यहाँ बंजार से हो? ठीक है, मिलेंगे बाबा। ओके थैंक यू। वो मुंडा मिलिया सी जी, आप थले आए, वो कहना मैं थोड़ा मोटरसाइकिल खड़ा देखा डब्बे से, तुम किस चीज़ की डिलीवरी करते हो? मैं क्या वीर तू ए कर समझा औखा, तुम चैनल पर देख लियो कि डिलीवरी नहीं, इतना साडा समान है अमेजोन वाला, कुबेर अमेजोन वाला बनाता इन्होंने। डिलीवरी कर गए थे अभी उत्ते चैनी कोठी, जे ए जी डिलीवरी हो लख रुपया लवेंगे इतने तक आके, फिर समान उत्ते छड़ के आंदा। बाकी जी चैनी तो जीबी नू निकल चुके, टाइम हो गया 5:30, अज 3 ट्रैक कर लिया लगातार असी ऑलमोस्ट। आ जीबी दी रोड है जी, तीर्थन तो जीबी रोड बंजार तो, वो तीर्थन वैली सी जो पहला देखिए तुसी, ए जीबी वैली है, जीबी जगह का नाम है, काफ़ी हाइप्ड है लोगों के, काफ़ी लोगों को पता होगा इस बारे, जीबी बड़ा फेमस होया पिछे जे काफ़ी सालों तो, जीबी ही जा रहे हैं असीं तुहानूं जीबी दिखावांगे हुण। इत्थों ग्लिम्स लैके देखो उस वैली दी, ऑन माय राइट, बहुत सोहना, शुक्र है अज बारिश नहीं पई, नहीं इसे बहुत तंग होंगे, स्लश बहुत इकट्ठा होया देखो थले, ये तो चलो साफ हो गया, उपर बहुत सीगा स्लिपरी जिहा स्लश हुंदा ना जिवें चिक्कड़ नाल बनिया होया है, पानी चिक्कड़ कट्ठा, मेरे वाले बाइक च जिहड़े ने ऑफ रोड टायरस पए होए ने तां इन्ना नहीं हुंदा, जिहदे च ऑफ रोड टायरस ना होण उहदी ग्रिप नहीं बनदी, उह स्लिप मारदा। लो जी जीबी में आपका स्वागत है, आ सारा जीबी रूफटॉप कैफे, ठीक है जी जीबी पहुंच चुके हैं असी, जिन्हें नहीं देखा वो देख लो तो जिन्हें देखा वो फिर देख लो, जीबी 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 चौल जीबी, जीबी थोड़ा कमर्शियल ज़्यादा है कंपेयर टू तीर्थन। देखो इतने पढ़ सकते हो सेंज 75 जलोड़ी पास 10 रामपुर 115 शिमला 174, कल असी इधर ही जाना है। ओ है थले रिवर साइड इतने, ओ देखो ओल्ड स्कूल, उत्थे पुछना जाना थे जिब्बी, इतने रिवर साइड कैंप्स भी है जी राइट साइड पर, तुम उत्थे लेके चलदा। ओ सारे जीबी की अपनी ब्यूटी है, तीर्थन की अपनी ब्यूटी है, एवरीथिंग इज फेयर एंड लव एंड ब्यूटीफुल। इतने मैं पहला भी आया, जो तुम मेरा पुराना व्लॉग देखा होगा तो उत्थे पता लग जू थानू, इतने रिवर साइड तुम बैठ सकते हो, आ रिवर है जी इत्थे जिब्बी च, वेलकम टू जिब्बी। इधर भी फॉरनर्स भी घूम रहे ने, इतने पुछ के आना तू, इतने अगे चलना, इनू दूरों देख के दूजे, आ देखो जी होम स्टेज होटल्स ग्रीन एल्पाइन जिब्बी, बहुत ऑप्शन है इतने भी रहने की, जिब्बी कैंप्स एंड कॉटेजेस कैफे, कमर्शलाइज्ड प्लेस जिब्बी। इतने ज़्यादा क्राउड लग रहा तेनों तीर्थन नाल, वधिया लग रहा है तो, तेरी तो कोई मान ही नहीं है, तेरे तो नाल दे नाल बदल जाना। ओ देख वालीबॉल खेड रहे लोग, कमर्शलाइज्ड है ना, उत्थे हो जाता जिन्हों सुकून चाहिए हटमा, ये जीबी आके खुश हो गया जी, कहता जीबी ज़्यादा वधिया तीर्थन नालों। पिछली बारी मैं इत्थे गया सी थले चौहान पैलेस, ग्रीन किन्ना है जी एरिया, ब्यूटीफुल मोड़ लिया अगे तक ही है, वो ये उधर नहीं जाती है, फिर एवं तेल फूकने वाला काम है, देखना की है जीबी जी। असी रूम का ले लिया जी, आके दिखाने थोनू रूम भी जाके, काफ़ी टाइम हो गया सानू आए नू, सवेर दियाँ ट्रैक्स करके थक गए सी, ते हुण असी तुहानू जीबी की मार्केट दिखाउण आए हैं थोड़ी बहुत, भी रात को इतने की कुछ है देखने वाला है ना, तो कैफे कूफे है 3-4, तीर्थन नालों ज़्यादा चीज़ा इतने क्योंकि कमर्शियल है जगह, बाकी रूम भी दिखावे जाके, बड़े वधिया रूम मिले बड़ा वधिया रीजनेबल प्राइस से, आले दुआले कैफे दिखा दिए पहले तुम। आ सारी जीबी की मार्केट है, आ देखो कैफे, इधर भी कैफे, कैफे वाधू ने इतने जिवें कसौल च कैफे ने ना, इतने भी वाधू कैफे ने, एक कैफे आ जिथों कुबेर निकलिया, आ मार्केट
ਗੈਸਟ ਹਾਊਸ ਵਗੈਰਾ ਇੱਕ ਕੈਫੇ ਉੱਪਰ ਹੈ ਇੱਕ ਯਾਰ ਉਹ ਕਰਦੀ ਪੰਜਾਬ ਕਾਫੀ ਕੈਫੇ ਨੇ ਇੱਥੇ ਅਸੀਂ ਪਹੁੰਚ ਗਏ ਜੀ ਦ ਐਨਜ਼ੋਸ ਕਾਫੀ ਹਾਊਸ ਐਂਡ ਬਿਸਟਰੋ ਅਸੀਂ ਸੋਚਿਆ ਵੀ ਬੜਾ ਟਰੈਵਲ ਕਰ ਲਿਆ ਟਰੈਕਟਰ ਕਰ ਲਿਆ ਥੋੜਾ ਜਿਹਾ ਕੈਫੇ ਟਾਈਪ ਫੀਲਿੰਗ ਵੀ ਲਈ ਜਾਵੇ ਕਿਤੇ ਬਹਿ ਕੇ ਥੋੜਾ ਸੈਂਡਵਿਚ ਸੁੰਡਵਿਚ ਵੀ ਖਾਧਾ ਜਾਵੇ ਘੁੰਮਣ ਫਿਰਨ 'ਤੇ ਜ਼ੋਰ ਦਿੱਤਾ ਹੋਇਆ ਖਾਣ 'ਤੇ ਤਾਂ ਬਿਲਕੁਲ ਨਹੀਂ ਦਿੱਤਾ ਨਾਲੇ ਰੋਟੀ ਰੋਟੀ ਤਾਂ ਰੋਜ਼ ਹੀ ਖਾਈਦੀ ਆ ਉਹ ਵੀ ਦੇਖ ਲਾਂਗੇ ਤੋਂ ਬਾਅਦ ਜੇ ਖਾਣ ਨੂੰ ਜੀ ਕਰਿਆ ਖਾ ਲਾਂਗੇ ਲੇਕਿਨ ਥੋੜਾ ਕੈਫੇ 'ਚ ਆ ਕੇ ਕੌਫੀ ਕੂਫੀ ਵੀ ਟਰਾਈ ਕਰਨੀ ਚਾਹੀਦੀ ਹੈ ਨਾ ਅਤੇ ਜੀ ਵੀ ਦਾ ਇੱਕ ਕੈਫੇ ਵੀ ਸਾਨੂੰ ਪਸੰਦ ਆਇਆ ਦ ਐਨਜ਼ੋਸ ਕੈਫੇ ਝੂਟੇ 'ਤੇ ਬੈਠੇ ਹਾਂ ਉੱਤੇ ਦੇਖੋ ਤੁਸੀਂ ਲੱਕੜ ਦਾ ਇਹਨਾਂ ਨੇ ਉਹ ਲਾਇਆ ਦਰਵਾਜ਼ਾ ਜਿਹਾ ਆਹ ਕੌਫੀ ਮੰਗਾਈ ਹੈ ਆਹ ਸੈਂਡਵਿਚ ਮੰਗਾਇਆ ਅਤੇ ਆਹ ਦੇਖੋ ਥੱਲੇ ਵੀ ਦਰਵਾਜ਼ਾ ਪਾਇਆ ਹੋਇਆ ਸ਼ੀਸ਼ੇ ਦੇ ਅੰਦਰ ਬੜਾ ਸੋਹਣਾ ਕੈਫੇ ਆ ਦੇਖੋ ਵਧੀਆ ਬਣਿਆ ਦ ਐਨਜ਼ੋਸ ਠੀਕ ਹੈ ਜੀ ਥੱਲੇ ਮੇਨ ਰੋਡ ਹੈ ਇੱਕ ਕੈਫੇ ਤੋਂ ਨਿਕਲ ਕੇ ਦੂਜੇ ਕੈਫੇ 'ਚ ਉੱਥੇ ਪੀਤੀ ਚਾਹ ਅਤੇ ਸੈਂਡਵਿਚ ਖਾਧੇ ਹੁਣ ਇੱਥੇ ਆ ਕੇ ਰੋਟੀ ਪੈਕ ਕਰਾਉਣ ਜੀ ਬੀ 'ਚ ਕਹਿੰਦੇ ਕੈਫੇ ਬੜੇ ਰੈਸਟੋਰੈਂਟ ਹੈ ਵੈਸੇ ਤਾਂ ਅੱਜ ਖਾਣ ਪੀਣ 'ਤੇ ਜ਼ੋਰ ਦਿੱਤਾ ਸਵੇਰ ਤੋਂ ਫਿਰ ਭੁੱਖ ਹੜਤਾਲ 'ਤੇ ਆਵਾਂਗੇ ਅਸੀਂ ਐਂ ਘੁੰਮਾਂਗੇ ਜਾਂ ਫਿਰ ਰਹਿਣੇ ਕੇ ਲਈ ਵੀ ਹੈ ਰੂਮਸ ਕਿਆ ਚਾਰਜ ਦੇ ਰੂਮ ਕੇ ਉੱਪਰ ਹੈ ਬਥੇਰੀ ਆਪਸ਼ਨਸ ਹੈ ਜੀ ਬੀ 'ਚ ਰਹਿਣ ਦੀਆਂ ਖਾਣ ਪੀਣ ਦੀਆਂ ਵੀ ਰਹਿਣ ਦੀਆਂ ਵੀ ਜਿੱਥੇ ਮਰਜ਼ੀ ਆਓ ਰਹੋ ਖਾਣਾ ਪੀਣਾ ਔਫ ਬੀਟ ਪਲੇਸ ਹੈ ਹੁਣ ਥੋੜ੍ਹੀ ਉਹ ਬਣ ਗਈ ਹੈ ਇਹ ਕੀ ਕਹਿੰਦੇ ਨੇ ਲਾਈਮ ਲਾਈਟ 'ਚ ਆ ਗਈ ਹੈ ਜਦ ਤੀਰਥਨ ਅਜੇ ਇੰਨੀ ਹੈ ਨਹੀਂ ਪਰ ਤੀਰਥਨ ਵੀ ਮੈਨੂੰ ਵਧੀਆ ਲੱਗਾ ਤੈਨੂੰ ਕੀ ਬੈਟਰ ਲੱਗਿਆ ਤੁਹਾਨੂੰ 'ਚ ਤੀਰਥਨ ਤੇ ਇਸ 'ਚ ਕਾਰਡ ਲੈ ਲਿਆ ਤੀਰਥਨ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਪੀਸਫੁਲ ਜਾ The next day. Good morning ਜੀ ਸਾਡੇ ਵੱਲੋਂ ਸਾਰਿਆਂ ਨੂੰ ਕਿੱਦਾਂ ਕੈਮ ਹੋ ਕੈਮ ਹੀ ਹੋਣੇ ਚਾਹੀਦੇ ਅਤੇ ਕਾਟੋ ਫੁੱਲਾਂ 'ਤੇ ਨਹਾ ਧੋ ਕੇ ਅਸੀਂ ਹੋ ਗਿਆ ਤਿਆਰ ਥੋੜ੍ਹਾ ਲੇਟ ਸੁੱਤੇ ਸੀ ਸਵਾਦ ਬਹੁਤ ਆਇਆ ਆਹ ਸਾਡਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਆਹ ਸਾਡਾ ਰੂਮ ਸੀ ਵੁਡਨ ਦਾ ਪੂਰਾ ਹੁਣ ਜ਼ਿਆਦਾ ਕਲੀਅਰ ਦਿਖ ਸਕਦਾ ਗਾਹ ਪਿਆ ਹੋਇਆ ਇੱਥੇ ਸਮਾਨ ਦਾ ਆਹ ਏਰੀਆ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਮੈਂ ਕਿ ਇੱਥੇ ਤੁਸੀਂ ਬੈਠ ਕੇ ਆਰਾਮ ਨਾਲ ਰਿਲੈਕਸ ਕਰ ਸਕਦੇ ਹੋ ਅਤੇ ਇੱਥੋਂ ਜਿਹੜਾ ਵਿਊ ਹੈ ਉਹ ਕੁਛ ਇੱਦਾਂ ਦਾ ਬਾਹਰ ਦੇਖ ਸਕਦੇ ਹੋ ਉਹ ਉੱਪਰ ਉੱਪਰ ਤੱਕ ਹੋਟਲ ਵਗੈਰਾ ਨੇ ਹੋਮ ਸਟੇਜ਼ ਨੇ ਥੱਲੇ ਦੇਖੋ ਪਾਣੀ ਵੀ ਹੈ ਉਹ ਦੇਖੋ ਸਟ੍ਰੀਮ ਜਾ ਰਹੀ ਹੈ ਇੱਧਰ ਵੀ ਵੈਲੀ ਹੈ ਮਤਲਬ ਪਹਾੜ ਨੇ ਆਹ ਸਾਰਾ ਜੀ ਬੀ ਹੈ ਬਾਹਰ ਜਿੰਨਾ ਆਲੇ ਦੁਆਲੇ ਨਜ਼ਰ ਮਾਰੋ ਜਿੱਥੇ ਤੱਕ ਇਹ ਸਾਰਾ ਜੀ ਬੀ ਹੈ ਉਹ ਐਂਡ ਤੱਕ ਉੱਧਰੋਂ ਅਸੀਂ ਆਏ ਉਹ ਤੀਰਥਨ ਨੂੰ ਜਾਂਦੀ ਹੈ ਰੋਡ ਠੀਕ ਹੈ ਜੀ ਇਹ ਵਿੰਡੋ ਤੋਂ ਸਾਰਾ ਵਿਊ ਸੀਗਾ ਫਰੀ ਟਾਈਮ ਹੋਵੇ ਬਹਿ ਕੇ ਰਿਲੈਕਸ ਕਰੋ ਆਫ ਬੀਟ ਪਲੇਸ ਹੈ ਕਮਰਸ਼ਲਾਈਜ਼ ਜ਼ਿਆਦਾ ਹੋ ਗਈ ਹੈ ਅੱਜ ਕੱਲ੍ਹ ਜੀ ਬੀ ਅਤੇ ਇੱਥੇ ਅਸੀਂ ਸਟੇ ਕੀਤਾ ਵਿੰਡੋ ਇੱਧਰ ਵੀ ਦਿੱਤੀ ਹੋਈ ਹੈ ਇੱਧਰੋਂ ਵੀ ਵਿਊ ਹੈਗਾ ਬਹੁਤ ਵਧੀਆ ਆਹ ਦੇਖੋ ਠੀਕ ਹੈ ਜੀ ਬਾਕੀ ਹੁਣ ਚੱਲਦੇ ਹਾਂ ਅਗਲੀ ਮੰਜ਼ਿਲ 'ਤੇ ਅਗਲੀ ਮੰਜ਼ਿਲ ਹੋਊਗੀ ਜੀ ਬਾਲੂ ਨਾਗ ਟੈਂਪਲ ਸ਼ਾਇਦ ਮੈਂ ਸਹੀ ਬੋਲਿਆ ਬਾਲੂ ਨਾਗ ਹਾਂ ਬਾਲੂ ਨਾਗ ਟੈਂਪਲ ਹੈ ਜੀ ਇੱਥੋਂ 9 ਕਿਲੋਮੀਟਰ ਦੂਰ ਉੱਥੇ ਰਹਿ ਕੇ ਚੱਲਦਾ ਤੁਹਾਨੂੰ ਨਿਕਲਦਾ ਜਲਦੀ ਜਲਦੀ ਆ ਜਾਓ ਫਿਰ ਬਾਈਕ 'ਤੇ ਮਿਲਦੇ ਹਾਂ ਆਹ ਸੀ ਜੀ ਹੋਟਲ ਜਿੱਥੇ ਸਟੇ ਕੀਤਾ ਬਾਹਰੋਂ ਦੇਖ ਲਓ ਇੱਥੋਂ ਕੁੱਲੂ 58 ਕਿਲੋਮੀਟਰ ਹੈ ਬੰਜਾਰ 8 ਮਨਾਲੀ 98 ਰੋਹਤਾਂਗ ਪਾਸ 148 ਇੱਧਰ ਨੂੰ ਸ਼ਿਮਲਾ ਆਹ ਮਾਰਕੀਟ ਹੈ ਜੀ ਬੀ ਦੀ ਉੱਧਰ ਕੁਛ ਕੈਫੇ ਬਣੇ ਹੋਏ ਨੇ ਆਹ ਸਾਡਾ ਸੀਗਾ ਰੂਮ ਜਿੱਥੇ ਅਸੀਂ ਸਟੇ ਕੀਤਾ ਜੰਗਲ ਵੈਲੀ ਠੀਕ ਹੈ ਜੀ ਅਤੇ ਹੁਣ ਅਸੀਂ ਚੱਲੀਏ ਇੱਥੋਂ ਅਗਲੀ ਮੰਜ਼ਿਲ ਬਾਲੂ ਨਾਗ ਟੈਂਪਲ ਧੁੱਪ ਨਿਕਲੀ ਹੋਈ ਆਸਮਾਨ ਪੂਰਾ ਕਲੀਅਰ ਹੈ ਵੈਦਰ ਆਹ ਜੀ ਬੀ ਦੀ ਮਾਰਕੀਟ ਛੋਟੀ ਜੀ ਆਹ ਰਿਵਰ ਸਾਈਡ ਕੈਂਪਸ ਸਭ ਤੋਂ ਪਹਿਲਾਂ ਇਹ ਫੁੱਲ ਹੁੰਦੇ ਨੇ ਫਿਰ ਲੋਕ ਮਾਰਕੀਟ ਆ ਕੇ ਰਹਿੰਦੇ ਨੇ ਪਹਿਲੀ ਪ੍ਰੈਫਰੈਂਸ ਲੋਕਾਂ ਦੀ ਇਹ ਹੈ ਕੈਂਪਿੰਗ ਵਗੈਰਾ ਬ੍ਰੇਕਫਾਸਟ ਅਸੀਂ ਅਜੇ ਕੀਤਾ ਨਹੀਂ ਇੱਕ ਜਗ੍ਹਾ 'ਤੇ ਜਾ ਆਈਏ ਉਸ ਤੋਂ ਬਾਅਦ ਸਟਾਰਟ ਕਰਾਂਗੇ ਬ੍ਰੇਕਫਾਸਟ ਸਾਡੇ ਮੁੰਡੇ ਦਾ ਕਹਿੰਦੇ ਜੀ ਲੱਗ ਗਿਆ ਇੱਥੇ ਕਹਿੰਦਾ ਇੱਕ ਰਾਤ ਹੋਰ ਰੁਕਣਾ ਚਲੋ ਦੇਖਦੇ ਹਾਂ ਆਹ ਉੱਪਰ ਨੂੰ ਜਾਂਦੀ ਹੈ ਜੀ ਜੀ ਬੀ ਵਾਟਰਫਾਲ ਨੂੰ ਇਹ ਵੀ ਦਿਖਾਉਂਦੇ ਤੁਹਾਨੂੰ ਆ ਕੇ ਕਾਫੀ ਕਮਰਸ਼ਲਾਈਜ਼ਡ ਵਾਟਰਫਾਲ ਹੈ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਛੋਈ ਵਾਟਰਫਾਲ ਉਹਦੇ ਹਿਸਾਬ ਨਾਲ ਤਾਂ ਬਹੁਤ ਕਮਰਸ਼ਲਾਈਜ਼ਡ ਹੈ ਚਲੋ ਹੁਣ ਸਿੱਧਾ ਬਾਲੂ ਨਾਗ ਟੈਂਪਲ ਜੀ ਬੀ ਥੱਲੇ ਰਹਿ ਗਏ ਜੀ ਬੀ ਸਾਰਾ ਉਹ ਉੱਥੋਂ ਅਸੀਂ ਹੋਟਲ ਸਾਡਾ ਥੱਲੇ ਸੀਗਾ ਉਹ ਉੱਥੇ ਖੜ੍ਹੇ ਸੀ ਸਵੇਰੇ ਹੋਟਲ ਦੇ ਰੂਮ 'ਚ ਦੇਖੋ ਜੀ ਕਿੰਨਾ ਘੈਂਟ ਸ਼ਾਨਦਾਰ ਵਿਊ ਹੈ ਇੱਧਰ ਠੰਡਾ ਠੰਡਾ ਇੱਧਰ ਧੁੱਪ ਨਹੀਂ ਪੈ ਰਹੀ ਜੰਗਲ ਕਿੰਨੇ ਵੱਡੇ ਵੱਡੇ ਘਣੇ ਜੰਗਲ ਨੇ ਕਿਆ ਬਾਤ ਹੈ ਬਹੁਤ ਸੋਹਣਾ ਗ੍ਰੀਨਰੀ ਬਹੁਤ ਹੈ ਇਸ ਬੈਲਟ 'ਚ ਐਜ਼ ਕੰਪੇਅਰ ਟੂ ਤੀਰਥਨ ਨਾ ਤੀਰਥਨ ਨਾਲੋਂ ਇੱਧਰ ਗ੍ਰੀਨਰੀ ਜ਼ਿਆਦਾ ਜੀ ਬੀ ਬੈਲਟ 'ਚ ਦੇਖੋ ਕਿੰਨੇ ਕਿੰਨੇ ਜੰਗਲ ਹੈ ਵਾਹ ਜਿੱਧਰ ਨਜ਼ਰ ਮਾਰੋ ਪੇੜ ਹੀ ਪੇੜ ਅਤੇ ਆ ਮੀਂਹ ਨਾਲ ਜ਼ਿਆਦਾ ਹੋਰ ਗਰੋ ਕਰਕੇ ਪਾਣੀ ਪੈਣ ਨਾਲ ਮੀਂਹ ਦਾ ਮੌਨਸੂਨ 'ਚ ਵੈਸੇ ਜਦੋਂ ਮੌਨਸੂਨ ਹੁੰਦਾ ਬਦਲ ਬੁਦਲ ਹੁੰਦੇ ਉਹਦੇ ਵਿਊ ਤਾਂ ਬਹੁਤ ਸੋਹਣੇ ਆਉਂਦੇ ਨੇ ਫੋਟੋ ਫੋਟੋ ਬਹੁਤ ਸੋਹਣੀਆਂ ਆਉਂਦੀਆਂ ਨੇ ਵੀਡੀਓ ਵੀਡੀਓ ਬਹੁਤ ਸੋਹਣੀਆਂ ਬਣਦੀਆਂ ਉਹ ਤਾਂ ਗੱਲ ਅੱਡ ਹੈ ਕਿ ਤੁਸੀਂ ਮੀਂਹ 'ਚ ਭਿੱਜ ਜਾਂਦੇ ਹੋ ਅਦਰਵਾਈਜ਼ ਬਦਲ ਬੁਦਲ ਥੱਲੇ ਹੀ ਆਏ ਹੁੰਦੇ ਨੇ ਪਹਾੜਾਂ 'ਤੇ ਧੁੰਦ ਪਈ ਹੁੰਦੀ ਹੈ ਬਹੁਤ ਸੋਹਣਾ ਸੋਹਣਾ ਲੱਗਦਾ ਉਹ ਟਰੱਕ ਰਾਸਤਾ ਦੇ ਰਿਹਾ ਕਿਸੇ ਨੂੰ ਜੀ ਹੁਣ ਦਊਗਾ ਸਿਆਣਾ ਬੰਦਾ ਅਤੇ ਉਹ ਤੋਂ ਵੀ ਸਿਆਣਾ ਇਹ ਸੀਗਾ
ਜਿਹੜਾ ਕਹਿੰਦਾ ਸਭ ਤੋਂ ਪਹਿਲਾਂ ਤੁਸੀਂ ਜਾਓ। ਬਹੁਤ ਸੋਹਣੇ ਰਾਸਤੇ ਨੇ ਜੀ, ਵਧੀਆ ਸੜਕਾਂ, ਬਾਹੂ 8 ਕਿਲੋਮੀਟਰ। ਜਿਵੇਂ ਅਸੀਂ ਤੀਰਥਨ ਤੋਂ ਉੱਪਰ ਗਏ ਸੀ ਨਾ ਜੀ ਸਾਰਚੀ ਗਾਉਣ ਲਈ, ਉੱਦਾਂ ਹੀ ਅਸੀਂ ਜੀਬੀ ਤੋਂ ਹੁਣ ਉੱਪਰ ਜਾ ਰਹੇ ਹਾਂ ਬਾਹੂ ਗਾਉਣ ਲਈ, ਬਾਹੂ ਜਗ੍ਹਾ ਲਈ। ਬਾਹੂ ਵੀ ਵਿਲੇਜ ਹੈ, ਉੱਥੇ ਸਾਰਚੀ ਸੀ, ਉਵੇਂ ਹੀ ਹਾਈਟ 'ਤੇ ਚੜ੍ਹ ਰਹੇ ਹਾਂ, ਜੀਬੀ ਥੱਲੇ ਰਹਿ ਗਿਆ। ਜਿਵੇਂ ਸਾਰਚੀ 'ਚੋਂ ਤੀਰਥਨ ਥੱਲੇ ਰਹਿ ਗਿਆ ਸੀ, ਇੱਦਾਂ ਹੀ ਇੱਥੇ ਜੀਬੀ ਥੱਲੇ ਰਹਿ ਗਿਆ, ਅਸੀਂ ਚੜ੍ਹਾਈ 'ਚ ਚੜ੍ਹੀ ਜਾ ਰਹੇ ਹਾਂ। ਪਰ ਇਹਦੀ ਸੜਕ ਥੋੜ੍ਹੀ ਜ਼ਿਆਦਾ ਚੌੜੀ ਆ ਐਜ਼ ਕੰਪੇਅਰ ਟੂ ਸਾਰਚੀ। ਪਿੱਛੇ ਬੈਠੇ ਬੰਦੇ ਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਉਹਨੂੰ ਬੁਲਾ ਰਿਹਾ, ਉਹਦੇ ਨਾਲ ਗੱਲ ਕਰ ਰਿਹਾ ਜਦੋਂ ਵਲੌਗ ਕਰ ਰਹੇ ਹੋਈਏ। ਕੁਬੇਰ ਪਿੱਛੇ ਬੈਠਾ ਬੈਠਾ ਬਹੁਤ ਵਾਰ ਪੁੱਛੀ ਜਾ ਰਿਹਾ ਹੈ, ਉਹਨੂੰ ਲੱਗ ਰਿਹਾ ਮੈਂ ਉਹਦੇ ਨਾਲ ਗੱਲਾਂ ਕਰ ਰਿਹਾ, ਪਰ ਉਹਨਾਂ ਨੂੰ ਐਂ ਨਹੀਂ ਪਤਾ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ। ਬਹੁਤ ਹੀ ਮਜ਼ਾ ਆ ਰਿਹਾ ਜੀ ਆਹ ਰੋਡ 'ਤੇ, ਬਹੁਤ ਹੀ ਜ਼ਿਆਦਾ, ਜਿਹੜਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਇੰਨਾ ਮਜ਼ਾ, ਇੰਨੀ ਵਧੀਆ ਰੋਡ, ਇੰਨਾ ਵਧੀਆ ਆਲੇ ਦੁਆਲੇ ਜਿਹੜਾ ਵਾਤਾਵਰਨ ਹੈ, ਇੰਨਾ ਵਧੀਆ ਜਿਹੜੇ ਪਲਾਂਟਸ ਲੱਗੇ ਹੋਏ, ਨੇਚਰ ਕੁਦਰਤ ਬਹੁਤ ਹੀ ਸੋਹਣਾ, ਠੰਡੀ ਠੰਡੀ ਹਵਾ, ਮਤਲਬ ਸੀਨੇ ਨੂੰ ਸਾਡੇ ਚੀਰਦੀ ਹੋਈ, ਅਤੇ ਬਹੁਤ ਹੀ ਸਵਾਦ ਆ ਰਿਹਾ, ਵਾਓ। ਅਤੇ ਬਹੁਤ ਘੱਟ ਲੋਕ ਨੇ ਇਸ ਸਾਈਡ, ਮਤਲਬ ਕੋਈ 1 ਕਿਲੋਮੀਟਰ ਬਾਹਰ ਕੋਈ ਗੱਡੀ ਗੁੱਡੀ ਦਿਖਦੀ, ਅਦਰਵਾਈਜ਼ ਟੂਰਿਸਟ ਨਹੀਂ ਹੈਗਾ ਇਸ ਸਾਈਡ। ਪੀਸਫੁੱਲ, ਬਹੁਤ ਹਾਈਟ 'ਤੇ ਹਾਂ ਅਸੀਂ ਇਸ ਟਾਈਮ, ਮਤਲਬ ਐਲੀਵੇਸ਼ਨ ਹੈ ਇੱਦਾਂ, ਚੜ੍ਹੀ ਜਾ ਰਹੇ ਹਾਂ। ਦੇਖੋ ਕਿਆ ਖੂਬਸੂਰਤ ਯਾਰ, ਮਜ਼ਾ ਆ ਗਿਆ। ਰਾਸਤੇ 'ਚ ਇੱਕ ਡਿਟੋਰ ਆਇਆ ਸੀ ਟਾਂਡੀ ਲਈ, ਟਾਂਡੀ ਵਿਲੇਜ। ਟਾਂਡੀ 'ਚ ਕੀ ਹੈ ਜੀ, ਟਾਂਡੀ ਗਾਓਂ ਟਰੀ ਹਾਊਸਿਸ ਨੇ, ਟਰੀ ਹਾਊਸਿਸ ਲਈ ਫੇਮਸ ਹੈ ਟਾਂਡੀ। ਉੱਥੇ ਜਿੰਨੇ ਵੀ ਟਰੀ ਹਾਊਸਿਸ ਨੇ ਸਾਰੇ ਤਕਰੀਬਨ ਟਾਂਡੀ 'ਚ ਹੈ, 1 GB 'ਚ ਹੈ। ਇੱਥੇ ਆ ਕੇ ਥੋੜ੍ਹੀ ਸੜਕ ਨੈਰੋ ਹੋਈ ਹੈ, ਮਤਲਬ ਠੀਕ ਹੈ ਪਰ ਸੜਕ ਟੁੱਟੀ ਹੋਈ ਆ। ਤੁਸੀਂ ਸੜਕ ਦੀ ਕੰਡੀਸ਼ਨ ਆਪਣੇ ਆਪ ਦੇਖ ਸਕਦੇ ਹੋ ਕਿੱਦਾਂ ਦੀ ਤੁਹਾਨੂੰ ਲੱਗ ਰਹੀ ਹੈ। ਵਿੰਟਰਸ 'ਚ ਤਾਂ ਇੱਥੇ ਬਹੁਤ ਬਰਫ਼ ਹੁੰਦੀ ਹੈ ਜੀ, ਬੇਸਿਕਲੀ ਬਰਫ਼ ਕਰਕੇ ਖਰਾਬ ਹੋਈਆਂ ਹੈ ਸੜਕ, ਮੌਨਸੂਨ ਐਂਡ ਬਰਫ਼। ਮੌਨਸੂਨ 'ਚ ਪਾਣੀ ਪੂਣੀ ਜ਼ਿਆਦਾ ਖੜ੍ਹਾ ਰਹਿੰਦਾ, ਅਤੇ ਬਰਫ਼ ਤਾਂ ਤੁਹਾਨੂੰ ਫਿਰ ਪਤਾ 2-2-3-3 ਮਹੀਨੇ ਪਿਘਲਦੀ ਨਹੀਂ ਹੈਗੀ। ਆ ਗਿਆ ਜੀ ਬਾਹੂ, ਵਧੀਆ ਲੱਗ ਰਿਹਾ ਵੀ ਮੈਨੂੰ। ਕੈਫੇ ਵਨ ਟ੍ਰੀ ਆਫ ਦਾ ਟ੍ਰੇਲ, ਕੈਬਿਨ ਜ਼ੈਮ ਕੈਫੇ, ਠੀਕ ਹੈ ਜੀ, ਆਫ ਦਾ ਟ੍ਰੇਲਸ ਕੈਬਿਨਸ ਐਂਡ ਕੈਫੇ, ਰਹਿਣ ਨੂੰ ਵੀ ਇੱਥੇ। ਅਤੇ ਆਪਾਂ ਮੰਦਿਰ ਲਈ ਜਾਣਾ ਇੱਧਰ ਲੈਫਟ, ਠੀਕ ਹੈ ਜੀ। ਇੱਕ ਚੁਰਾਹਾ ਜਿਹਾ ਆਇਆ, ਮੰਦਿਰ ਇੱਧਰ ਹੈ, ਮੰਦਿਰ ਇਸ ਸਾਈਡ 'ਤੇ, ਕਿੰਨੀ ਦੂਰ ਹੈ ਯਹਾਂ ਸੇ? ਹਾਂ ਹਾਂ, ਨਹੀਂ ਬਾਲੋ ਨਾਗ ਟੈਂਪਲ, ਹਾਂ ਹਾਂ, ਇਹ ਰੋਡ ਹੈ ਨੀਚੇ ਵਾਲੀ, ਠੀਕ ਹੈ ਠੀਕ ਹੈ।